ਹੁਣ ਸਾਡੇ ਪਾਸ ਸੰਤ ਸਮਾਜ ਦੇ ਉੱਘੇ ਆਗੂ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਸੰਗਤ ਚੈਨਲ ਰਾਹੀਂ ਸੰਬੋਧਨ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਮੁੱਦਾ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਉੱਤੇ ਜਿਹੜੇ ਦੋਸ਼ ਲਾਏ ਗਏ ਨੇ, ਇਹਨਾਂ ਵਿੱਚ ਪਹਿਲਾ ਦੋਸ਼ ਇਹ ਲਾਇਆ ਗਿਆ ਕਿ ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਕਿਸੇ SHO ਨੂੰ ਕਹਿ ਕੇ ਇੱਕ ਨੌਜਵਾਨ ਜੋ ਇਹਨਾਂ ਦੇ ਕੋਲ ਰਹਿ ਕੇ ਗਿਆ ਉਹਦੇ ਕੇਸ ਕਤਲ ਕਰਵਾਏ ਨੇ। ਜਿਸ ਮਹਾਂਪੁਰਖ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਨਹੀਂ, ਦੋ ਨਹੀਂ, ਦਸ ਨਹੀਂ, ਪੰਜਾਹ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਵਿਅਕਤੀਆਂ ਦੇ ਕੇਸ ਰਖਾਏ ਹੋਣ, ਉਹਨਾਂ ਬਾਬਤ ਇਹ ਸੋਚ ਲੈਣਾ ਵੀ ਇੱਕ ਬਹੁਤ ਵੱਡਾ ਪਾਪ ਹੈ ਕਿ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ ਕਿਸੇ ਨੂੰ ਕਿਹਾ ਹੋਵੇ ਕਿ ਕਿਸੇ ਦੇ ਕੇਸ ਕਤਲ ਕੀਤੇ ਜਾਣ। ਇਸੇ ਤਰ੍ਹਾਂ ਜੋ ਇਹਨਾਂ ਦੇ ਜੀਵਨ 'ਤੇ ਇਹ ਦੋਸ਼ ਲਾਇਆ ਗਿਆ ਕਿ ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਦੇ ਜਿਹੜੇ ਕਰੈਕਟਰ 'ਤੇ ਜਿਹੜਾ ਦੋਸ਼ ਲਾਇਆ ਗਿਆ, ਇਹ ਤਾਂ ਹੋ ਸਕਦਾ ਅਰਦਾਸ ਕਹਿੰਦਾ ਕਿ ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਵਾਹਦ ਐਸੀ ਸ਼ਖਸੀਅਤ ਨੇ, ਕਿਉਂਕਿ ਜਦੋਂ ਵੀ ਜਾਈਦਾ ਇਹਨਾਂ ਨੂੰ ਮਿਲਣ ਵਾਸਤੇ, ਇਹਨਾਂ ਨੂੰ ਮਿਲਣ ਦਾ ਜਿਹੜਾ ਬਹੁਤ ਸਮਾਂ ਲੱਗਦਾ, ਕਿਉਂਕਿ ਇਹਨਾਂ ਦੇ ਨਾਲ ਹਰ ਸਮੇਂ ਸਿੰਘਾਂ ਦਾ ਪੂਰਾ ਪਹਿਰਾ, ਜਥੇ ਦਾ ਪੂਰਾ ਪਹਿਰਾ। ਸੋ ਕਿਸੇ ਤਰ੍ਹਾਂ ਦੀ ਜਿਹੜੀ ਇਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ, ਇਹਨਾਂ ਵਿੱਚ ਕੋਈ ਐਸੀ ਗੱਲ ਨਹੀਂ ਹੋ ਸਕਦੀ ਕਿ ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਦੇ ਜੀਵਨ ਵਿੱਚ ਕੋਈ ਢਲਿਆਈ ਹੋਵੇ। ਉਹਨਾਂ ਦਾ ਜੀਵਨ ਸੱਚਾ ਸੁੱਚਾ ਜੀਵਨ ਹੈ, ਉਹਨਾਂ ਦੀ ਸੋਚ ਬੜੀ ਤਗੜੀ ਹੈ। ਦਾਸ ਇਸ ਸਿੱਟੇ 'ਤੇ ਪਹੁੰਚਦਾ ਹੈ ਕਿ ਜੋ ਇਹ ਸਾਰਾ ਕੁਝ ਹੋਇਆ, ਇਹ ਪ੍ਰੀ ਪਲੈਨਿੰਗ ਹੋਇਆ, ਇਹ ਸੋਚ ਦੇ ਨਾਲ ਹੋਇਆ। ਇਹ ਜਿਹੜੇ ਪੰਥ ਦੋਖੀ ਨੇ, ਜਿਹੜੇ ਨਹੀਂ ਚਾਹੁੰਦੇ ਕਿ ਪੰਥ ਦੀ ਜਿਹੜੀ ਐਡੀ ਵੱਡੀ ਇਹ ਸੇਵਾ ਕਰ ਰਹੇ ਨੇ, ਜੋ ਪੰਥ ਪ੍ਰਤੀ ਐਡੀ ਐਡੀਆਂ ਵੱਡੀਆਂ ਸੇਵਾਵਾਂ ਕਰ ਰਹੇ ਨੇ, ਉਸ ਨੂੰ ਖੜੋਤ ਪਾਉਣ ਵਾਸਤੇ, ਉਹਨੂੰ ਰੋਕਣ ਵਾਸਤੇ ਇਹਨਾਂ ਨੇ ਇਸ ਵਿਅਕਤੀ ਨੂੰ ਇੱਕ ਜ਼ਰੀਆ ਬਣਾਇਆ ਗਿਆ। ਦਾਸ ਤਾਂ ਇਹ ਕਹੇਗਾ ਕਿ ਇਹ ਜਿਹੜਾ ਦੋਸ਼ ਲਾਇਆ ਗਿਆ ਇਹ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ 'ਤੇ ਨਹੀਂ, ਇਹ ਸਮੁੱਚੀ ਸਿੱਖ ਕੌਮ 'ਤੇ ਲਾਇਆ ਗਿਆ। ਦਾਸ ਇਹ ਕਹੇਗਾ ਕਿ ਇਹ ਜਿਹੜਾ ਦੋਸ਼ ਲਾਇਆ ਗਿਆ ਇਹ ਸਮੁੱਚੇ ਪ੍ਰਚਾਰ 'ਤੇ, ਇਹ ਜਿਹੜਾ ਦੋਸ਼ ਲਾਇਆ ਗਿਆ ਕਿ ਇਹ ਸਮੁੱਚੇ ਹੀ ਸਾਡੇ ਜਿਹੜੇ ਮਹਾਂਪੁਰਖਾਂ ਵੱਲੋਂ ਐਡੇ ਐਡੇ ਵੱਡੇ ਜਿਹੜੇ ਪੰਥਕ ਕਾਰਜ ਕੀਤੇ ਜਾ ਰਹੇ ਨੇ, ਉਹਨਾਂ ਨੂੰ ਰੋਕਣ ਵਾਸਤੇ ਲਾਇਆ ਗਿਆ। ਸੋ ਦਾਸ ਇਹ ਬੇਨਤੀ ਕਰੇਗਾ ਕਿ ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀ 'ਤੇ ਜਿਹੜੇ ਦੋਸ਼ ਲੱਗੇ ਨੇ ਬਿਲਕੁਲ ਨਿਰਮੂਲ ਨੇ, ਇਹਨਾਂ ਉੱਤੇ ਕਿਸੇ ਤਰ੍ਹਾਂ ਦੀ ਕੋਈ ਐਸੀ ਗੱਲ ਨਹੀਂ, ਕਿਉਂਕਿ ਮਹਾਂਪੁਰਖਾਂ ਨੇ ਦਿਨ ਰਾਤ ਇੱਕ ਕਰਕੇ ਸਿੱਖੀ ਦਾ ਪ੍ਰਚਾਰ ਕੀਤਾ ਹੋਇਆ। ਦਾਸ ਇਹ ਬੇਨਤੀ ਕਰੇਗਾ ਸਾਰੀਆਂ ਸੰਗਤਾਂ ਨੂੰ ਕਿ ਜਿਹੜੀਆਂ ਐਸੀਆਂ ਅਫਵਾਹਾਂ ਫੈਲਾਉਣ ਵਾਲੀਆਂ ਸ਼ਕਤੀਆਂ ਨੇ, ਇਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ। ਇਹਨਾਂ ਸ਼ਕਤੀਆਂ ਦਾ ਕੇਵਲ ਕੰਮ ਇਹੋ ਹੀ ਹੈ ਕਿ ਸਿੱਖੀ ਸਿਧਾਂਤਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਠੇਸ ਪਹੁੰਚਾਈ ਜਾਵੇ। ਸੁਖਵਿੰਦਰ ਸਿੰਘ ਬਲਿਆਲ ਜਿਹੜਾ ਇਸ ਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ। ਸੋ ਮੈਂ ਇਹ ਬੇਨਤੀ ਕਰਾਂਗਾ ਕਿ ਜਿਹੜੀਆਂ ਸੰਗਤਾਂ ਨੇ ਪੂਰੀ ਸੁਚੇਤਤਾਈ ਦੇ ਨਾਲ ਚੱਲਣ, ਇਸ ਗੱਲ ਦਾ ਅਹਿਸਾਸ ਕਰਨ ਕਿ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ, ਨਾ ਉਹਨਾਂ ਦੇ ਪਾਸੋਂ ਇਹ ਸੋਚਿਆ ਜਾ ਸਕਦਾ, ਨਾ ਵਿਚਾਰਿਆ ਜਾ ਸਕਦਾ ਕਿ ਸੰਤ ਬਾਬਾ ਰਣਜੀਤ ਸਿੰਘ ਐਸੀ ਗੱਲ ਕਰ ਸਕਣ। ਜਿਵੇਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਬੇਸ਼ੱਕ ਇਹ ਤਾਂ ਹੋ ਸਕਦਾ ਜਿਹੜੇ ਪਹਾੜ ਨੇ ਉੱਡ ਸਕਦੇ ਨੇ, ਸਮੁੰਦਰ ਸੁੱਕ ਸਕਦਾ, ਜਿਹੜਾ ਸੂਰਜ ਹੈ ਇਹ ਵੀ ਰੇਤਾ ਬਣ ਸਕਦਾ, ਪਰ ਜੇ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਕਿਸੇ ਦੇ ਕੇਸ ਕਟਾਉਣ ਬਾਰੇ ਸੋਚ ਵੀ ਨਹੀਂ ਸਕਦੇ। ਸੋ ਇਸ ਕਰਕੇ ਇਹ ਜਿਹੜੇ ਸਾਰੇ ਦੋਸ਼ ਨੇ ਇਹ ਬਿਲਕੁਲ ਨਿਰਮੂਲ ਨੇ। ਗੁਰੂ ਕਿਰਪਾ ਕਰੇ, ਦਾਸਾਂ ਦੀ ਇਹੋ ਬੇਨਤੀ ਹੈ ਕਿ ਜਿਹੜੇ ਐਸੇ ਉਲਟੇ ਪੁਲਟੇ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਵੀ ਗੁਰੂ ਸਮੱਤ ਬਖਸ਼ੇ, ਤਾਂ ਕਿ ਉਹ ਕਿਸੇ ਤਰ੍ਹਾਂ ਵੀ ਗੁਰਸਿੱਖੀ ਦੇ ਪ੍ਰਚਾਰ ਵਿੱਚ ਖੜੋਤ ਨਾ ਪਾ ਸਕਣ। ਅਤੇ ਇਹਨਾਂ ਨੂੰ ਖਾਸ ਕਰਕੇ ਅਸੀਂ ਵਾਰਨਿੰਗ ਵੀ ਦਿੰਦੇ ਹਾਂ ਕਿ ਇਸ ਗੱਲ ਤੋਂ ਬਾਜ਼ ਆਉਣ, ਜਿਹੜਾ ਵੀ ਕੋਈ ਇਹੋ ਜਿਹਾ ਕੋਈ ਹਰਕਤ ਕਰੇਗਾ ਉਹਦਾ ਜਿਹੋ ਜਿਹਾ ਵੀ ਹੋ ਸਕਿਆ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।